मोदी कारपोरेट सरकार मुर्दाबाद, तिन्ने काले कानून वापस लो, तिन्ने काले कानून वापस लो। अपने गुरु महाराज कहिंदे ने जब आन की औद निदान बने अत ही ते रण में फिर जूझ मरो। अज तुसी 22 दिन हो गए आ, भावें के मोर्चा 25 सितंबर तो जिद्दण तो एक कानून पार्लीमेंट दे विच उन्हां जोरों जबरी पास कराए ही, वह भी रात, कोरोना उदों भी हैगा सी। सो अज ये साडा संघर्ष 3 महीनों तो वध समय तो पहुंच गया। कल असी एक 11 मैंबरी कमेटी जिदे सरसा जी या मिछे बैरू जी बैठे ने, होर साथी मैं भी गया सां, जेड़ी बाबा राम सिंह सिंगड़ा वालिया ने इत्थे खुदकशी इत्थे विच कीती आ, उहदे बराबर असीं उत्थे श्रद्धांजलि भेंट करन गए सी। मैं वेख्या उत्थे हजारां ही लोग, बहुत वड्डी गिणती विच, उहनां दे मुंह अपने चेहरिआं ते जलाल सी, बड़ा अत दा गुस्सा सीगा। सो मेरा भाव यह कहण दा कि पिंडां दे विच थां थां ते तुसीं वेख्यो 20 तरीक नूं कोई हिंदुस्तान दा बहुत वड्डी गिणती विच 7 लख पिंडां विच ये मोदी दा पिट स्यापा होऊगा, ते जिहड़े साडे शहीद मरीद आ उहनां दी जय जयकार हो के उहनां नूं श्रद्धांजलियां भेंट कीतियां जाणगियां। आ सुप्रीम कोर्ट दा फैसला आया, साडियां जथेबंदियां दा इह फैसला कि असीं उहनां चिर उहदे ते प्रतिक्रम नहीं करना जिन्ना चिर सानूं लिखती उहदा पूर्ण तौर ते पता नहीं लगदा। पर जो कुछ अखबारां च आया, जो कुछ सुप्रीम कोर्ट ने वो हुक्म जारी कीते ने, वो सिद्ध करदे आ जिहड़ा संविधानक हक आ लोकां दा अपनियां मंगां लै के लड़न दा, मजारे करन दा, धरने मारन दा, बैठन दा, उहनूं जायज करा दित्ता है। पहली वरां है हिंदुस्तान दे विच, नहीं ते कहिंदे हुंदे सी तुसीं गैर विधानक बैठे जे तुहानूं इत्थों उठाल देणा। इस करके नहीं होया है, इस करके होया भी लोकां ने बहुत वड्डा, मैं समझदा उह दिन दूर नहीं होऊगा एक कौमी मोर्चा बन जाएगा, कौमी मोर्चा दुनिया वेखेगी जितना को कौमी मसला बनता वा, वो मोर्चा साडा बन गया जिन्हू सुप्रीम कोर्ट ने भी तस्लीम कर दिता। एदे नाल दी नाल उन्हां ने हुक्म एक किस्म का दिता, उहदे किसानां दे नाल गलबात करो। ये अज गलबात करन दी बजाए की कर रहे आ, मीटिंगां कर रहे आ, मंत्री जेड़े कुसर मुसर कर रहे आ कि पिंडां जाके लोकां नूं दसीए कानून बड़े चंगे आ, कानून बड़े चंगे आ। नाल दी नाल मनदे आ कि इहदियां मुख जिहड़ियां 15 मुद्दां ने इन्हां तिन्हां कानूनां दियां, उह तकरीबन सारियां ही गलत आ। जदों इह सारियां गलत आ ते कानून ही रद्द करो, पट्ठी च पाओ इहनूं। पर उह अजिहा करन तों अजे बड़ा मनक्कर आ, साडा अजे होर सबर वेखना चाहुंदे आ कि इह किस तरह। कल असीं जदों गए आ इत्थों 120 किलोमीटर आ सिंगड़ा पिंड, मैं वेख्या मैं ज्यों गिण लगा ट्रालियां इधरों आ रही, इधरों कितने टावी टावी जा रही है। जदों असीं शाम नूं रात नूं आए इत्थे 7 बजे ही पहुंचे आ, और ट्रालियां मैं ना करनाल नहीं अमृतसर तो लेके कुंडली बार्डर तक जाम लगा ट्रालियां दा, लोग पिंडां दे विचों एड्डी वड्डी गिणती जा रहा। ए भर ठंड विच सीत दी लहर विच कोई कपड़ियां दा परवाह नहीं करदा। मैं ना लोकां नूं इस मोर्चे दी ओ ही गरमा चढ़ गई आ, ਉਹੀ ਉਹਨਾਂ ਨੂੰ ਐਂ ਲੱਗਦਾ ਵੀ ਅਸੀਂ ਲੋਹਾਂ ਤੇ ਬੈਠੇ ਹਾਂ ਸਾਡੇ ਗੁਰੂਆਂ ਵਾਂਗੂ, ਉਹ ਜਿਨ੍ਹਾਂ ਆਪਣੇ ਸਿਰ ਦੇ ਉੱਤੇ ਤੱਤੀਆਂ ਰੇਤਾਂ ਪਵਾ ਕੇ ਸੀਸ ਨਹੀਂ ਸੀ ਕੀਤਾ। ਠੰਡਿਆਂ ਬੁਰਜਾਂ ਵਿੱਚ ਸਾਡੀਆਂ ਵੱਡੀਆਂ ਮਾਈਆਂ ਰਹੀਆਂ,
अज ये सबूत देता है इस मोर्चे ने, इस मोर्चे नूं असीं जित वल खड़ना असीं सबर ते जबर दे नाल अपने नाल आ होश ते जोश दे नाल खड़ना। मैं परसों भी बोलदिआं कहा सी, अज फिर मैं तुहानूं वधाई देण दिंदा भी साडे जिहड़े लड़के आ उहनां ने अपना जोश दे नाल होश भी लै आंदा। ਉਹ ਜਿਹੜੇ ਨਾਰੇ ਇੱਥੇ ਲੱਗਦੇ ਸੀ ਉਹ ਨਾਰਿਆਂ ਤੋਂ ਉਹਨਾਂ ਨੇ ਗੁਰੇਜ਼ ਕੀਤਾ। ਸੋ ਅੱਜ ਇਹ ਜਿਹੜੀ ਤਰਵੈਣੀ ਬਣੀ ਆ, ਪੁੱਤਰਾ ਵੀ ਨਾਲ ਆ, ਬਾਪ ਨਾਲ ਆ, ਬਾਬਾ ਨਾਲ ਆ, ਦਾਦੀ ਨਾਲ ਆ, ਇੱਥੇ ਸਾਡੀਆਂ ਮਾਵਾਂ ਧੀਆਂ ਉਹ ਆਈਆਂ ਨੇ। ਉਹ ਪਤੀ ਵੀ ਸਿਰ ਤੋਂ ਚਲੇ ਗਿਆ, ਮੁੰਡਾ ਵੀ ਚਲੇ ਗਿਆ, ਉਹ ਫੇਰ ਇੱਥੇ ਆਣ ਕੇ ਠੰਡੀ ਹਵਾ ਦੇ ਵਿੱਚ ਆਣ ਕੇ ਬੈਠੇ ਇਸ ਚਾਰ ਚੰਨ ਲਾ ਰਿਹਾ ਇਸ ਮੋਰਚੇ ਨੂੰ। ਇਹ ਮੋਦੀ ਨੂੰ ਇਹ ਸਮਝਣਾ ਚਾਹੀਦਾ, ਮੇਰਾ ਖਿਆਲ ਇੰਨਾ ਜ਼ਾਲਮ ਇੰਨਾ ਜਬਰ, ਬੜੇ ਬੜੇ ਮੁਗਲ ਸਾਮਰਾਜ ਹੋਏ ਆ ਪਰ ਉਹਨਾਂ ਸਾਰਿਆਂ ਨੂੰ ਅੱਗੇ ਚਲ ਗਿਆ ਰੰਗਜੇਬ ਦਾ। ਮੈਂ ਨਾ ਇਹ ਉਹ ਮੁਕਾਬਲਾ ਕਰਨ ਡਿਆ, ਸਾਡਾ ਜਬਰ ਜਿਹੜਾ ਸਾਡੇ ਉੱਤੇ ਜਿੱਤਣਾ ਦਾ ਢਾਉਣ ਡਿਆ, ਇਹ ਕੋਈ ਤਵਾਰੀਖ ਨੂੰ ਆਉਣ ਵਾਲੇ ਸਮੇਂ ਚ ਮਾਫ ਨਹੀਂ ਕਰੇਗੀ ਅਜਿਹਾ ਕੁਕਰਮ। ਯਾਰੇ ਕੋਈ ਇਹ ਅੱਜ ਆਰ ਐਸ ਐਸ ਬੀਜੇਪੀ 20% ਵੋਟਾਂ ਦੇ ਨਾਲ ਰਾਜ ਕਰਨ ਰਹੀ ਆ, ਆਹ ਵੱਡੀ ਪਾਰਲੀਮੈਂਟ ਆ। ਕਈ ਸਾਨੂੰ ਪੁੱਛਦੇ ਆ ਸੁਪਰੀਮ ਕੋਰਟ ਦਾ ਵੀ ਕੀ ਆਉਣ ਵਾਲੇ ਸਮੇਂ ਚ, ਮੈਂ ਸਾਡੇ ਸਾਹਮਣੇ ਰੋਜ਼ ਹੀ ਪਾਰਲੀਮੈਂਟ ਪੈਂਦੀ ਆ, 22 ਦਿਨ ਹੋ ਗਏ, ਅੱਜ 5ਵਾਂ ਸੈਸ਼ਨ ਹੈ ਸਾਡੇ ਲੋਕਾਂ ਦਾ। ਆ ਦੱਸੋ ਸਾਰੇ ਤਕੜੇ ਹੋ ਕੇ ਇਹ ਕਾਨੂੰਨ ਰੱਦ ਹੋਣੇ ਚਾਹੀਦੇ ਆ। ਇਹ ਆ ਲੋਕਾਂ ਦੀ ਪਾਰਲੀਮੈਂਟ, ਇਹ ਆ ਸੰਵਿਧਾਨ, ਇਹ ਆ ਲੋਕ, ਇਹ ਜਿਨ੍ਹਾਂ ਨੇ ਆਉਣ ਵਾਲੇ ਸਮੇਂ ਦੇ ਸਾਡਾ ਦੇਸ਼ ਬਣਾਉਣਾ। ਮੈਂ ਅਖੀਰਲੀ ਗੱਲ ਇਹ ਕਰੂੰਗਾ ਵੀ ਅਸੀਂ ਇਹਨਾਂ ਦੇ ਉੱਤੇ ਕਿਉਂ ਜ਼ੋਰ ਲਾਉਣ ਡਿਆ, ਸਾਰੇ 32 ਕਿਸਾਨ ਜਥੇਬੰਦੀਆਂ ਦੇ ਆਗੂ, 10-12 ਹਰਿਆਣਾ ਦੀਆਂ ਜਥੇਬੰਦੀਆਂ ਨੇ, 500 ਜਥੇਬੰਦੀਆਂ ਦਾ ਜਿਹੜਾ ਦਿੱਲੀ ਦਾ ਕਾਫਲਾ ਬਣਿਆ ਵਾ, ਇਹ ਤਾਂ ਲਾਉਣ ਲੱਗੀਆਂ ਵੀ ਸਾਡੇ ਦੇਸ਼ ਦੀ ਜਿਹੜੀ ਤਬਾਹੀ ਹੋਣ ਜਾ ਰਹੀ ਆ ਉਹਦੇ ਤੋਂ ਬਚਾਉਣਾ ਚਾਹੁੰਦੇ ਆ। ਮੈਂ ਅੱਜ ਇਹ ਕਾਨੂੰਨ ਰੱਦ ਹੋਣ, ਆ ਜਿਹੜਾ MSP ਆ ਦਾ ਕਾਨੂੰਨੀ ਦਰਜਾ ਦਿੱਤਾ ਜਾਵੇ, ਪਿੰਡਾਂ ਦੇ ਵਿੱਚ ਪਗਲਰ ਡਿਸਟ੍ਰੀਬਿਊਸ਼ਨ ਸਿਸਟਮ ਸਰਕਾਰ ਆਪਣੇ ਹੱਥ 'ਚ ਲਵੇ, ਕੋਈ 18 ਸਾਲ ਦਾ ਨੌਜਵਾਨ ਬੇਰੁਜ਼ਗਾਰ ਨਹੀਂ ਰਹੂਗਾ, ਸਾਰਿਆਂ ਨੂੰ ਰੁਜ਼ਗਾਰ ਮਿਲੂ ਸਾਡੇ ਧੀਆਂ ਤੇ ਪੁੱਤਾਂ ਨੂੰ। ਇਹਦੇ ਨਾਲ ਦੀ ਨਾਲ ਆ ਜਿਹੜੀ ਮਹਿੰਗਾਈ ਆ, ਕਈ ਕਹਿੰਦੇ ਜੇ ਤੁਹਾਡਾ ਰਾਜ ਆ ਜਾਵੇ, ਉਹ ਮੈਂ ਨਾ ਪਗਲਰ ਡਿਸਟ੍ਰੀਬਿਊਸ਼ਨ ਸਿਸਟਮ ਸਰਕਾਰ ਆਪਣੇ ਹੱਥਾਂ 'ਚ ਲੈ ਕੇ ਵੇਖੇ, ਰਾਤੋ ਰਾਤ ਮਹਿੰਗਾਈ ਉੱਡ ਜਾਏਗੀ, ਮਹਿੰਗਾਈ ਨਾ ਨਹੀਂ ਰਹੂਗੀ, ਨਾਲ ਦੀ ਨਾਲ ਭ੍ਰਿਸ਼ਟਾਚਾਰ ਮੁੱਕੂਗਾ। ਨਾਲ ਜਦੋਂ ਇਹ ਹੁਣ ਅਸੀਂ ਇਹ ਕਾਲੇ ਕਾਨੂੰਨ ਰੱਦ ਕਰਾਏ, ਫਿਰ ਅਸੀਂ ਪਿੰਡਾਂ 'ਚ ਜਾ ਕੇ ਬਹਿਣਾ ਨਹੀਂ ਗਾ। ਸਾਡੀ ਲੜਾਈ ਲੰਬੀ ਆ, ਅਸੀਂ ਸਿੱਖਿਆ ਨੂੰ ਬਚਾਉਣਾ, ਆਪਣੇ ਹਸਪਤਾਲਾਂ ਨੂੰ ਬਚਾਉਣਾ, ਆਪਣੀਆਂ ਸੜਕਾਂ ਨੂੰ ਬਚਾਉਣਾ, ਆਪਣੀਆਂ ਬੱਸਾਂ ਨੂੰ ਬਚਾਉਣਾ, ਆਪਣੇ ਧੀਆਂ ਪੁੱਤਰਾਂ ਨੂੰ ਬਚਾਉਣਾ। ਇਹ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਤੁਹਾਨੂੰ ਬੇਨਤੀ ਕਰਦਾ, ਇਹ ਕਿਸੇ ਅੰਦੋਲਨ ਨੂੰ ਐਵੇਂ ਨਾ ਗਿਣਿਓ। ਇਹ ਅੰਦੋਲਨ 73 ਸਾਲਾਂ ਬਾਅਦ ਦੇਸ਼ ਦੀ ਨਵੀਂ ਆਜ਼ਾਦੀ, ਆਰਥਿਕ ਆਜ਼ਾਦੀ, ਰਾਜਨੀਤਿਕ ਆਜ਼ਾਦੀ, ਆਉਣ ਵਾਲੇ ਸਮੇਂ ਸਮਾਜਿਕ ਪਰਿਵਰਤਨ, ਸਮਾਜਿਕ ਪਰਿਵਰਤਨ ਆ ਗਿਆ। ਮੈਂ ਰੋਜ਼ ਹੀ ਕਹਿੰਦਾ ਉਹ ਦਿਲ ਭਰ ਜਾਂਦਾ, ਪਰਸੋਂ ਮੈਂ ਰੋਟੀ ਖਾਧੀ, ਮੁੰਡਾ ਆਟਾ ਗੁੰਨ ਰਿਹਾ, ਉਹਦੀ ਮਾਂ ਲਾਗੇ ਬੈਠੀ ਹੈ, ਘਰ ਵਾਲੀ ਨਾਲ ਆ, ਉਹ ਰੋਟੀਆਂ ਪਕਾ ਰਿਹਾ। ਰੋਟੀਆਂ ਵੀ ਕਿਹੜੀਆਂ ਪਕਾ ਰਿਹਾ ਸੀ, ਪਹਿਲਾਂ ਤਵੇ ਦੇ ਉੱਤੇ ਘਿਓ ਲਾਉਂਦਾ, ਮੁੜ ਕੇ ਉਹਨੂੰ ਬਣਾਉਂਦਾ, ਮੈਨੂੰ ਕਹਿੰਦਾ ਸਰਦਾਰ ਜੀ ਇਹ ਮੂੰਹ 'ਚ ਰੱਖ ਕੇ ਤੇ ਵੇਖੋ। ਮੈਂ ਮੂੰਹ 'ਚ ਮਗਰੋਂ ਰੱਖਿਆ, ਬੀਬੀ ਜੀ ਮੇਰੇ ਮੂੰਹ 'ਚ ਆਪਣੇ ਆਪ ਹੀ ਤੁਰਿਆ ਜਾਵੇ। ਸੋ ਇਹ ਪਰਿਵਰਤਨ ਜਿਹੜਾ ਆਇਆ, ਮੈਂ ਪੁੱਤਰ ਜਾ ਕੇ ਘਰਾਂ 'ਚ ਵੀ ਬੀਬੀਆਂ ਦਾ ਹੱਥ ਵਟਾਓਗੇ, ਆਂਦੇ ਸਬਜ਼ੀਆਂ ਚੀਰਾਂਗੇ, ਇਹ ਦਾਲਾਂ ਬਣਾਵਾਂਗੇ, ਘਰਾਂ 'ਚ ਕੰਮ ਕਰਾਂਗੇ। ਇਹ ਸਮਾਜਿਕ ਪਰਿਵਰਤਨ ਆ ਗਿਆ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ। ਨੌਜਵਾਨਾਂ ਨੂੰ ਜਿਹੜੇ ਨਸ਼ਈ ਕਹਿੰਦੇ ਸੀ, ਉਹ ਇਹ ਵੇਖ ਲਓ, ਪਿੰਡਾਂ ਦੇ ਵਿੱਚੋਂ ਨਸ਼ਾ ਮੁੱਕ ਗਿਆ, ਪਿੰਡਾਂ ਦੇ ਵਿੱਚੋਂ ਹੋਰ ਕਾਰੋਬਾਰ ਇਹੋ ਜਿਹੜੇ ਬਲੈਕ ਸੀ ਉਹ ਰੁਕ ਗਈ, ਜਿਹੜਾ ਸਰਕਾਰ ਨੇ ਕੰਮ ਕਰ ਸਕੀ ਉਹ ਇਸ ਅੰਦੋਲਨ ਨੇ ਕਰਤਾ, ਪਿੰਡਾਂ ਦੇ ਵਿੱਚ ਪਰਿਵਰਤਨ ਲਿਆਤਾ।
परसों मैनू दो भरा मिले अजनाले वालों आए और मैं ताडा वट का झगड़ा खत्म हो गया अहजो तो मुक गया हुण एक ट्राली च आए हैं एक ट्राली च बैठे आए हैं सो आने वाले समय दे विच तकड़े हो जाओ निक्किया निक्किया कम्मां च पुलिस का दखल निक्किया निक्किया कम्मां च तहसीलदार का दखल छोटिया मोटिया कम्मां दे लई ਇਹ ਅੰਦੋਲਨ ਜਿਹੜਾ ਆਵਾਜ਼ ਲੈ ਕੇ ਜਾਊਗਾ ਆਪਣੀ ਸ਼ਕਤੀ ਲੈ ਕੇ ਜਾਊਗਾ ਉਹ ਦਿਨ ਦੂਰ ਨਹੀਂ ਹੋਊਗਾ ਜਿਹੋ ਜਿਹਾ ਤੁਸੀਂ ਪ੍ਰਬੰਧ ਚਾਹੁੰਦੇ ਸੀ ਲੋਕਾਂ ਦਾ ਪ੍ਰਬੰਧ ਉਹਦੀ ਲੜਾਈ ਨੂੰ ਲੰਬੀ ਰੱਖਿਓ ਉਹ ਪ੍ਰਬੰਧ ਬਣ ਕੇ ਰਹੂਗਾ ਮੈਂ ਇਹਨਾਂ ਸ਼ਬਦਾਂ ਦੇ ਨਾਲ ਆਸ ਕਰਦਾ ਕਿ ਆਪਣੇ ਏਕੇ ਨੂੰ ਕਾਇਮ ਰੱਖੋ ਦ੍ਰਿੜਤਾ ਰੱਖੋ ਤਕੜੇ ਹੋ ਕੇ ਰਹੋ ਇਹ ਠੰਡਾ ਠੁੰਡਾ ਸਾਨੂੰ ਜਰਨੀਆਂ ਪੈਣੀਆਂ ਭੈਣਾਂ ਨੂੰ ਬੇਨਤੀ ਕਰੂੰਗਾ ਆਪਣੀਆਂ ਭੈਣਾਂ ਨੂੰ ਹੋਰ ਸੱਦਾ ਦਿਓ ਨੌਜਵਾਨਾਂ ਨੂੰ ਕਹੂੰਗਾ ਹੋਰ ਨੌਜਵਾਨ ਸੱਦੋ ਇੱਥੇ ਲੱਖਾਂ ਲੋਕ ਇਕੱਠੇ ਕਰ ਦਈਏ ਇਹਦੀ ਧੌਣ ਤੇ ਗੋਡਾ ਦੇ ਕੇ ਇਹਨਾਂ ਕਾਨੂੰਨਾਂ ਨੂੰ ਰੱਦ ਕਰਾਈਏ ਇਹਦੇ ਨਾਲ ਮੈਂ ਆਗਿਆ ਲੈਣਾ।